हाँ जी, अस्सलाम वालेकुम एंड सत श्री अकाल जी। मैं हाँ थोड़ा अपना होस्ट बाबा जी। आज 21 फरवरी बाबा जी दर्शन कराने, दर्शन कराने ये लोग जगत को कर, मैं कराने दर्शन। ठीक है जी, ये शहीदी जंड जिथे के अज शहीदी दिन मनाया जा रहा है, जिथे जिथे सिख संगत आई ने उथे मुस्लिम भरा भी आए ने और सब उन्होंने दसिया जा रहा है कि भी इस जगह की की अहमियत है। इस जंड के थले जिथे के शहीदी प्राप्त की सिख वीर ने, हिंदू महंत जड़े सन उन्होंने कब्जा किया होया सी श्री जन्म स्थान के उत्ते। ठीक है जी, आओ गुरप्यारी संगत जी, नाल दी नाल वीडियो शेयर कर दिओ, असीं तुहानूं दर्शन करवाउण लई जा रहे हां जिथे बाबा गुरु नानक साहिब का प्रकाश होया। ये वो जगह जी, गुरद्वारा श्री पहली पातशाह जी बाबा गुरु नानक साहिब जिथे उन्हां दा प्रकाश होया। करो दर्शन जी। जी नारायण कौन सी फिर? प्रकाश स्थान बाबा गुरु नानक साहिब। वाहेगुरु जी का खालसा, वाहेगुरु जी की फतेह। गुरमुख गुरद्वारा जन्म स्थान है जिथे गुरु नानक महाराज 1469 च प्रकाश होया। तो उत्तिया पा खलोते हैं जो गुरमुख दे गुरद्वारा दिखाते हैं। तो वो अज जरा 1921 का जेडे मानता ना जुलम किए लाजपत सिंह 200 सिंघां दे जथेदार सी लाजपत सिंह, तो उन्होंने याद अखंड पाठ भी रखे से, ये भी आए सन सेवा की। तो वह 200 सिंह शहीद हैं जोड़े शरदा ने पेश की, उन्होंने ये भी आए से भाई साहब, तो उन्होंने याद तकरीबन ताज़ा किया। तो मेरे ख्याल 98 साल हो गए उन्होंने इस केस में जोड़ा उन्होंने गुरद्वारा तकरीबन आज़ाद किया। उन्होंने अपनी जान वारिया, असी तवें दाल पीने वाले गए तो सू गुरु नानक ने अपने चरणा च रखिया, तो बख्शिश उन्होंने देगी उन्होंने खून के चट्टे मिले, उन्हें जाना वारिया, उन्होंने बदौलत से आए उन्होंने जनाब उत्ते गोलियां निशान भी है सामने। अच्छा जी, वह गोलियां के निशान जड़े ने जिथे शहीदी प्राप्त हुई है उस जगह पर निशान जड़े ने वह छड़े गए ने जी। आ देख लो तुसी, आ देख लो जी, वो निशान जिथे गुटका साहब पे ने उस जगह के उ गोलियां के निशान जड़े ने अज भी गुरु घर मौजूद ने, जिड़े के मारिया गई सी गोलियां जिथे शहीदियां हुई सी जी। आ देख लो जी, दरबार सिंह बचे सी इन्हें बंद किया सी, बकाए जो शहीद हुआ फिर इन्होंने काट के बार उन्होंने शहीद की खोल के, दरबार सिंह छोटा 7 साल का बच्चा सी इस अलमारी रखे थे उन्होंने, तो उन्होंने दरबारा बार कट के 2 टोटे किया उन्होंने शहीद किया उन्होंने, उन्होंने बदौलत असं बैठे। बिल्कुल जी बाबा जी, बहुत है गल मैनू भी नहीं सी पता जी, ये जड़े निशान ने ये बुलेट्स देने जी, ये गोलियां देने जी, जदों साका ननकाना है तो इत्थे गोलियां मारियां गईयां सन इस जगह के उत्ते। गुरु प्यारी संगत जी, नाल दी नाल इहनूं शेयर करो वीडियो नूं ताकि जगत संगत जिहड़ी है इहदे दर्शन कर सके कि ये जगह जिहड़ियां ने इन्ना आसान नहीं सी वागजार करवाना इहनूं गुरु घरां नूं महंतां तों। तो देखो तुसीं अज जिहड़ी संगत जगत संगत दुनिया विच बैठी है, अगर इत्थे शहीदियां प्राप्त ना हुंदियां ते अज सिखी सरूप ओह ना हुंदा, अज सरूप ही कुछ होर हुंदा जी। ठीक है जी, एक बार फिर तुहानूं दर्शन करवाउंदे आं
ਬਾਹਰ ਤੋਂ ਉਸ ਜਗ੍ਹਾ ਦੇ ਉੱਤੇ ਜਿੱਥੇ ਇਹ ਕਾਰਾ ਹੋਇਆ ਸੀ, ਜਿੱਥੇ ਜਿਹਨੂੰ ਸਾਕਾ ਨਨਕਾਣਾ ਕਿਹਾ ਜਾਂਦਾ, ਅੱਜ ਅਸੀਂ ਇਸੇ ਪ੍ਰੋਗਰਾਮ ਨੂੰ ਲੈ ਕੇ ਇੱਥੇ ਪਹੁੰਚੇ ਸੀ। ਹਾਂਜੀ ਹਾਂਜੀ ਲਓ ਜੀ, ਇਸ ਜਗ੍ਹਾ ਦੇ ਉੱਤੇ ਇਹੀ ਸ਼ਹੀਦੀ ਜੰਡ ਹੈ ਜਿੱਥੇ ਭਾਈ ਜੀ ਨੂੰ ਠਾ ਲਟਕਾ ਕੇ ਸਾੜਿਆ ਗਿਆ ਸੀ। ਅੱਜ ਵੀ ਉਹ ਜੰਡ ਦੇਖ ਲਓ ਤੁਸੀਂ, ਪਹਿਲੇ ਥੋੜ੍ਹਾ ਜਿਹਾ ਖੁਸ਼ਕ ਹੋ ਗਿਆ ਸੀ, ਫਿਰ ਆਪਣੇ ਆਪ ਹੀ ਦੁਬਾਰਾ ਹਰਾ ਹੋ ਗਿਆ ਜੀ। ਸਾਹਮਣੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਜੀ। ਉੱਥੇ ਸੋਨੇ ਦੀ ਪਾਲਕੀ ਜਿਹੜੀ ਦਿੱਲੀ ਦੀ ਸੰਗਤ ਵੱਲੋਂ ਲਿਆਈ ਗਈ ਸੀ, ਉਹ ਪਾਲਕੀ ਜਿਹੜੀ ਹੈ ਸਥਾਪਿਤ ਹੈ, ਔਰ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਉੱਥੇ ਹੀ ਹੈ। ਅੱਜ ਦਾ ਦੀਵਾਨ ਇੱਥੇ ਹੀ ਸਜਿਆ ਸੀ ਜੀ। ਰਹਿਣ ਨਿਸ਼ਾਨ ਝੂਲਦੇ, ਤੁਸੀਂ ਲਾਈਵ ਦੇਖ ਰਹੇ ਹੋ ਸ੍ਰੀ ਨਨਕਾਣਾ ਸਾਹਿਬ ਤੋਂ, ਔਰ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ। ਉਹ ਜਗ੍ਹਾ ਜਿੱਥੇ ਬਾਬਾ ਜੀ ਦਾ ਪ੍ਰਕਾਸ਼ ਹੋਇਆ, ਅੱਜ ਵੀ 4 ਤੋਂ 5 ਹਜ਼ਾਰ ਜਿਹੜੇ ਮੁਸਲਿਮ ਵੀਰ ਜਿਹੜੇ ਨੇ ਉਹ ਆਉਂਦੇ ਨੇ ਇੱਥੇ, ਠੀਕ ਹੈ ਜੀ। ਸੰਗਤ ਤੋਂ ਜ਼ਿਆਦਾ ਜਿਹੜੀ ਹਾਜ਼ਰੀ ਹੈ ਉਹ ਭਰਦੇ ਨੇ ਮੁਸਲਮਾਨ ਵੀਰ, ਭੈਣਾਂ ਬੀਬੀਆਂ। ਇਹ ਸਭ ਮੁਸਲਿਮ ਮੇਰੇ ਭੈਣ ਭਰਾ ਨੇ, ਔਰ ਹੁਣ ਜਿੱਥੇ ਸਾਕਾ ਹੋਇਆ ਸੀ ਉਸ ਜਗ੍ਹਾ 'ਤੇ ਜਾ ਰਹੇ ਨੇ ਸ਼ਹੀਦੀ ਜੰਡ 'ਤੇ ਸਾਰੇ ਲੋਕ ਜਾ ਰਹੇ ਨੇ। ਔਰ ਦੇਖੋ ਜਿੱਥੇ ਸੰਗਤ ਹੁੰਦੀ ਹੈ ਉਸ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਸਮਝ ਲਓ ਤੁਸੀਂ ਕਿ ਕਹਿ ਲਓ ਕਿ ਮੁਸਲਿਮ ਵੀਰ ਵੀ ਜਿਹੜੇ ਨੇ ਉਹ ਇਸ ਜਗ੍ਹਾ 'ਤੇ ਮੌਜੂਦ ਹੁੰਦੇ ਨੇ। ਬਹੁਤ ਸ਼ੁਕਰੀਆ ਜੀ, ਅੱਜ ਦੇ ਦਿਨ ਦੇ 'ਚ ਤੁਹਾਨੂੰ ਅਸੀਂ ਸਾਕਾ ਨਨਕਾਣਾ ਦੇ ਬਾਰੇ ਦੇ 'ਚ ਦੱਸਿਆ, ਸਾਕਾ ਨਨਕਾਣੇ ਦੇ ਬਾਰੇ 'ਚ ਅਸੀਂ ਤੁਹਾਡੇ ਨਾਲ ਗੱਲ ਕੀਤੀ, ਔਰ ਤੁਹਾਨੂੰ ਦੱਸਿਆ ਕਿ ਇੱਥੇ ਕੀ ਵਾਕਿਆ ਹੋਇਆ, ਜਿਸ ਤਰ੍ਹਾਂ ਕਿ ਭਾਈ ਜੀ ਹੋਰਾਂ ਨੇ ਦੱਸਿਆ, ਅੰਦਰ ਗੋਲੀਆਂ ਦੇ ਨਿਸ਼ਾਨ ਵੀ ਦਿਖਾਏ ਨੇ, ਸਾਰਾ ਕੁਝ ਦਿਖਾਇਆ ਉਸ ਜਗ੍ਹਾ ਦੇ ਉੱਤੇ ਜਾ ਕੇ। ਅਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਰਾ ਕੁਝ ਜਿਹੜਾ ਉਹ ਅੱਛਾ ਲੱਗਿਆ ਹੋਏਗਾ, ਨਾਲ ਹੀ ਨਾ ਲੱਗੇ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਹੋਰ ਲੈ ਕੇ ਚੱਲਦੇ ਹਾਂ, ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਅੰਮ੍ਰਿਤ ਜਲ ਬਾਬਾ ਜੀ ਦੇ ਘਰ ਦਾ ਆਹ ਜਿਹੜਾ ਖੂਹ ਹੈ ਉੱਥੇ ਅੰਮ੍ਰਿਤ ਜਲ ਹੈ ਜੀ। ਇਹ ਸਾਹਮਣੇ ਜਗ੍ਹਾ ਆ ਗਈ ਜੀ, ਉਹ ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਅੰਮ੍ਰਿਤ ਛਕਿਆ ਜਾਂਦਾ ਜੀ। ਇਹ ਸਾਰਾ ਜਿਹੜਾ ਪਾਣੀ ਹੈ ਉਹ ਅਸਲ ਖੂਹ ਦੇ ਵਿੱਚੋਂ, ਅਸਲ ਇਹਦੀ ਢਾਕ ਕੀਤੀ ਗਈ, ਇਹਨੂੰ ਕਵਰ ਰੱਖਿਆ ਗਿਆ, ਇਹਦੇ ਅੰਦਰ ਡਸਟ ਨਾ ਜਾਵੇ, ਇਹਦੇ ਅੰਦਰ ਕੋਈ ਚੀਜ਼ ਨਾ ਜਾਵੇ ਇਸ ਖੂਹ ਦੇ ਅੰਦਰ। ਅਤੇ ਇਸ ਵਾਸਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਅੰਮ੍ਰਿਤ ਜਲ ਜਿਹੜੇ ਨਾ ਉਹ ਇੱਥੋਂ ਲੈ ਕੇ ਜਾਂਦੀਆਂ ਨੇ। ਲਓ ਜੀ ਬਾਬਾ ਜੀ ਦੇ ਘਰ ਦਾ ਖੂਹ, ਠੀਕ ਹੈ ਜੀ। ਇਹ ਦੇਖੋ ਨਾ, ਲੋਕ ਫਿਰ ਪੈਸੇ ਜੇ ਸੁੱਟਣੇ ਸ਼ੁਰੂ ਕਰ ਦਿੰਦੇ ਆ, ਵਿੱਚ ਰੁਪਈਏ ਸੁੱਟਣਾ ਸ਼ੁਰੂ ਕਰ ਦਿੰਦੇ ਆ, ਠੀਕ ਹੈ ਜੀ, ਕਾਗਜ਼ ਵਿੱਚ ਸੁੱਟਣਾ ਸ਼ੁਰੂ ਕਰ ਦਿੰਦੇ ਨੇ ਰੁਪਈਆਂ ਦੇ, ਸ਼ਰਧਾ ਆਪਣੀ ਜਗ੍ਹਾ। ਲੇਕਿਨ ਪਾਣੀ ਖਰਾਬ ਹੋ ਜਾਂਦਾ ਜੀ। ਫਿਰ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਜਨਮ ਅਸਥਾਨ ਬਾਬਾ ਗੁਰੂ ਨਾਨਕ ਸਾਹਿਬ ਨਨਕਾਣੇ ਤੋਂ, ਅੱਜ ਜਿਹੜਾ ਕਿ ਸਾਕਾ ਨਨਕਾਣਾ ਦੀ ਜਿਹੜੀ ਗੱਲ ਚੱਲ ਰਹੀ ਹੈ, ਉਹ ਸਾਕਾ ਨਨਕਾਣੇ ਦੇ ਬਾਰੇ 'ਚ ਪ੍ਰੋਗਰਾਮ ਵੀ ਜੁੜਿਆ ਹੋਇਆ ਸੀ, ਅਤੇ ਅਸੀਂ ਤੁਹਾਨੂੰ ਉਹ ਵੀ ਲਾਈਵ ਦਿਖਾਇਆ, ਕਾਫੀ ਚੀਜ਼ਾਂ ਦਿਖਾਈਆਂ। ਅਤੇ ਦਰਸ਼ਨ ਕਰੋ ਜੀ, ਔਰ ਨਾਲ ਦੀ ਨਾਲ ਗੁਰੂ ਪਿਆਰੀ ਸੰਗਤ ਜੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਕਿ ਜਗਤ ਸੰਗਤ ਜਿਹੜੀ ਹੈ, ਜਿਹੜੇ ਲੋਕ ਸੁਬਹਾ ਸ਼ਾਮ ਅਰਦਾਸਾਂ ਕਰਦੇ ਨੇ ਕਿ ਸਾਥੋਂ ਖੋਲਿਆ ਬਾਬਾ ਨਨਕਾਣਾ ਤੇਰਾ, ਹਾਂ, ਔਰ ਬਾਬਾ ਕੀ ਕਿਹਾ ਜਾਂਦਾ ਜੀ ਸ਼ਾਮ ਸੁਬਹਾ ਸ਼ਾਮ ਦੀ ਅਰਦਾਸ ਵਿੱਚ, ਕਿ ਉਹਨਾਂ ਗੁਰੂ ਧਾਮਾਂ ਦੇ ਖੁੱਲ੍ਹੇ ਦਰਸ਼ਨ ਅਤੇ ਦੀਦਾਰੇ ਬਖਸ਼ੋ ਜੀ। ਜਿਤਨੀ ਤਾਂ ਕੋਸ਼ਿਸ਼ ਹੁੰਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਗੁਰੂ ਪਿਆਰੀ ਸੰਗਤ ਜੀ, ਅਸੀਂ ਤੁਹਾਨੂੰ ਉੱਥੇ ਤੱਕ ਲੈ ਜਾਂਦੇ ਹਾਂ ਔਰ ਉਸ ਜਗ੍ਹਾ ਦੇ ਉੱਤੇ ਪਹੁੰਚਾ ਦਿੰਦੇ ਹਾਂ। ਬਸ ਅਗਲਾ ਕੰਮ ਤੁਹਾਡਾ ਹੁੰਦਾ ਕਿ ਤੁਸੀਂ ਇਸ ਮੈਸੇਜ ਨੂੰ ਅੱਗੇ ਫਾਰਵਰਡ ਕਰਨਾ, ਇਸ ਨੂੰ ਅੱਗੇ ਲੈ ਕੇ ਜਾਣਾ, ਉਹ ਤੁਹਾਡਾ ਕੰਮ ਹੈ, ਠੀਕ ਹੈ ਜੀ। ਸਾਡੀ ਇੱਥੇ ਜ਼ਿੰਮੇਦਾਰੀ ਪੂਰੀ ਹੋ ਜਾਂਦੀ ਹੈ ਕਿ ਅਸੀਂ ਜਗਤ ਸੰਗਤ ਨੂੰ ਵਿਖਾਉਣ ਵਾਸਤੇ ਪਹੁੰਚਦੇ ਹਾਂ ਇਸ ਜਗ੍ਹਾ ਦੇ ਉੱਤੇ। ਇੱਕ ਵਾਰੀ ਫਿਰ ਦਰਸ਼ਨ ਕਰੋ, ਜਿੱਥੇ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਠੀਕ ਹੈ ਜੀ। ਰੱਬ ਰੱਖਾ ਜੀ, ਬਸ ਨਾਲ ਦੀ ਨਾਲ ਸ਼ੇਅਰ ਕਰ ਦਿਓ, ਨਾਲੇ ਅਸੀਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਆਪਣੇ ਭਾਈ
ਨਿਸ਼ਾਨ ਸਿੰਘ ਜੀ ਨਾਲ ਅਸੀਂ ਅੱਗੇ ਵੀਡੀਓ ਜਿਹੜੀ ਸੀ ਜਲਦੀ ਵਾਈਂਡ ਅਪ ਕਰ ਦਿੱਤੀ ਸੀ ਔਰ ਅਸੀਂ ਕਹਾਂਗੇ ਕਿ ਭਾਈ ਸਾਹਿਬ ਆ ਜਾਓ ਜ਼ਰਾ ਹਾਂਜੀ ਲਾਈਵ ਅੱਛਾ ਭਾਅ ਜੀ ਤੁਸੀਂ ਜਗਤ ਸੰਗਤ ਵਾਸਤੇ ਕੋਈ ਮੈਸੇਜ ਦੇਣਾ ਚਾਹੋ ਅੱਜ ਅਸੀਂ ਪੂਰਾ ਦਰਸ਼ਨ ਕਰਵਾ ਦਿੱਤੇ ਆ ਅਹਿਮੀਅਤ ਵੀ ਦੱਸ ਦਿੱਤੀ ਆ ਪੂਰੇ ਆਪਣੇ ਇਸ ਜਿੱਥੇ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਜਿਸ ਜਗ੍ਹਾ ਦੇ ਉੱਤੇ ਪੂਰੀ ਡਿਟੇਲ ਨਾਲ ਸਾਰੀ ਸਾਕਾ ਨਨਕਾਣਾ ਦੀ ਵੀ ਗੱਲ ਹੋ ਗਈ ਹੈ ਦੁਬਾਰਾ ਤੋਂ ਅਤੇ ਜਗਤ ਸੰਗਤ ਇਸ ਵੇਲੇ ਤੁਹਾਨੂੰ ਦੇਖ ਰਹੀ ਹੈ ਜੀ ਫਤਿਹ ਬੁਲਾ ਦਿਓ ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਂਝ ਅੱਗੇ ਪੈ ਹੀ ਗਈ ਹੈ ਵੈਸੇ ਸੰਗਤ ਦੇ ਨਾਲ ਜਦੋਂ ਆਪਾਂ ਬਾਹਰੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ ਨਹੀਂ ਉੱਥੇ ਥੋੜ੍ਹਾ ਜਿਹਾ ਰਹਿ ਗਿਆ ਸੀ ਕੰਮ ਅਤੇ ਇਸ ਵਾਸਤੇ ਮੈਂ ਕਹਿ ਰਿਹਾ ਸੀ ਹੁਣ ਇਹ ਤੁਸੀਂ ਪਹਿਲੀ ਪਾਤਸ਼ਾਹੀ ਦੀ ਜਿਹੜੀ ਤੁਸੀਂ ਜੋ ਆਨੰਦ ਫੀਲ ਕੀਤਾ ਇੱਥੇ ਆ ਕੇ ਜਾਂ ਜੋ ਤੁਹਾਡੀ ਫੀਲਿੰਗਸ ਨੇ ਗੁਰੂ ਘਰ ਆ ਕੇ ਉਹ ਤਾਂ ਇੱਕ ਮਤਲਬ ਬੇਮੈਣੀ ਜਿਹਾ ਸਵਾਲ ਲੱਗਦਾ ਲੇਕਿਨ ਫਿਰ ਵੀ ਤੁਸੀਂ ਜਿੱਦਾਂ ਦੀ ਫੀਲਿੰਗ ਤੁਹਾਡੀ ਦੂਰੋਂ ਬੈਠ ਕੇ ਜਿੱਦਾਂ ਤੁਸੀਂ ਸੁਬਹਾ ਸ਼ਾਮ ਅਰਦਾਸ ਬੇਨਤੀ ਕਰਦੇ ਹੋ ਕਿ ਗੁਰੂ ਪਿਆਰੀ ਸੰਗਤ ਨੂੰ ਖੁੱਲ੍ਹੇ ਦਰਸ਼ਨ ਅਤੇ ਦੀਦਾਰ ਬਖਸ਼ੇ ਜਾਣ ਜਿਨ੍ਹਾਂ ਗੁਰੂ ਧਾਮਾਂ ਤੋਂ ਉਹਨਾਂ ਨੂੰ ਵਿਛੋੜਿਆ ਗਿਆ ਅਤੇ ਉਹ ਵਿਛੜੇ ਹੋਏ ਗੁਰੂ ਧਾਮ 'ਤੇ ਜਦੋਂ ਤੁਸੀਂ ਪਹੁੰਚੇ ਤਾਂ ਤੁਹਾਨੂੰ ਕਿੱਦਾਂ ਦੀ ਫੀਲਿੰਗ ਆਉਂਦੀ ਜੀ 3 ਦਿਨ ਹੋ ਗਏ ਆ ਜੀ ਅਤੇ ਇੱਥੋਂ ਹਿਲਣ ਨੂੰ ਦਿਲ ਨਹੀਂ ਕਰਨ ਦਿਆ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬਾਣੀ 'ਚ ਕਿਹਾ ਬਲਿਓ ਚਿਰਾਗ ਅੰਧਿਆਰ ਮੈਂ ਸਭ ਕਦ ਉਦਰੀ ਇੱਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰਪਾਰ ਬ੍ਰਹਮ ਅਤੇ ਇੱਥੋਂ ਹੀ ਉਹ ਚਿਰਾਗ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਰੂਪ ਜਿਹਨੇ ਸਾਰੀ ਗੁਰੂ ਦਾ ਮਤਲਬ ਵੀ ਵੈਸੇ ਇਹ ਹੁੰਦਾ ਜਿਹੜਾ ਰੌਸ਼ਨੀ ਦਿਖਾਵੇ ਅਤੇ ਜਿਹੜੇ ਉਹ ਗੁਰੂ ਸਾਹਿਬ ਗੁਰਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾਲ ਹੈ ਉਹ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਇੱਥੇ ਹੋਇਆ ਸਾਰਿਆਂ ਨੂੰ ਇਤਿਹਾਸ ਪਤਾ ਧੰਨ ਭਾਗ ਨਮਸਕਾਰ ਕਰੀ ਦੀ ਹੈ ਦੀਵਾਨ 'ਚ ਹਾਜ਼ਰੀ ਭਰਨ ਦੇ ਮੌਕਾ ਮਿਲਿਆ 2 ਦਿਨ ਅਤੇ ਬਹੁਤ ਹੀ ਆਨੰਦ ਆਇਆ ਅਤੇ ਜਿਹੜੇ ਭੈਣ ਭਰਾ ਅਜੇ ਲੋਚ ਰਹੇ ਆ ਬੈਠੇ ਕਿ ਜ਼ਿੰਦਗੀ 'ਚ ਕਿਉਂਕਿ ਲੋਚਾਂ ਤਾਂ ਆਪਣੀਆਂ ਸਾਰਿਆਂ ਦੀਆਂ ਹੈਗੀਆਂ ਵੀ ਅਸੀਂ ਜਾਵਾਂਗੇ ਇੱਕ ਦਿਨ ਉਹ ਪੂਰੀ ਕਦੋਂ ਹੋਣੀ ਆ 6 ਮਹੀਨਿਆਂ ਨੂੰ, ਸਾਲ ਨੂੰ, 2 ਮਹੀਨਿਆਂ ਨੂੰ, 10 ਸਾਲ ਨੂੰ, ਉਹ ਪਰਮੇਸ਼ੁਰ ਜਾਣਦਾ। ਪਰ ਇਹ ਆ ਕਿ ਸਾਰਿਆਂ ਨੂੰ ਅਰਦਾਸਾਂ ਕਰੋ ਜਿਹੜੀਆਂ ਆਪਾਂ ਕਰਦੇ ਹਾਂ ਭਾਈ, ਵੀ ਜਿਹੜੇ ਵਿਛੜੇ ਸਥਾਨ ਆ ਸਾਡੇ ਤੋਂ ਜਿਹੜੇ ਵਿਛੜੇ ਗਏ ਆ ਸਾਨੂੰ ਦਰਸ਼ਨ ਦੁਆਰੇ ਖੁੱਲ੍ਹੇ ਹੋ ਸਕਣ। ਅਤੇ ਵੈਸੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਫਲਸਫਾ ਵਾ ਉਹ ਦੇਸ਼ਾਂ ਦੀਆਂ ਬਾਉਂਡਰੀਆਂ 'ਚ ਬੰਦ ਨਹੀਂ ਹੁੰਦਾ। ਅਸੀਂ ਇਹੀ ਚਾਹਵਾਂਗੇ ਕਿ ਸਾਰੀ ਸੰਗਤ ਜਿਹੜਾ ਵਾ ਉਹ ਤਾਂ ਬਾਰਡਰ ਵੈਸੇ ਹੀ ਅਮਰੀਕਾ ਤੋਂ ਲੈ ਕੇ ਅਤੇ ਉੱਧਰ ਆਸਟ੍ਰੇਲੀਆ ਸਾਰੀ ਦੁਨੀਆਂ ਦਾ ਖੁੱਲ੍ਹਾ ਹੋਣਾ ਚਾਹੀਦਾ ਤਾਂ ਜੋ ਸੰਗਤ ਆ ਕੇ ਦਰਸ਼ਨ ਦਾਰੇ ਦੇ ਸਕੇ ਕਰ ਸਕੇ। ਅਤੇ ਭੁੱਲਾਂ ਚੁੱਕਾਂ ਦੀ ਮਾਫ਼ੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।